वेलकम स्टूडेंट, ये दो एजुकेशन के प्लेटफॉर्म से बहुत बहुत स्वागत किया जाता है। अज असी करांगे टीचिंग रूल्स, जिन्होंने असं कह दें मैक्सिम्स ऑफ इंग्लिश टीचिंग। तो किसी भी लैंग्वेज में मतलब टीच करने के लिए कई रूल्स होंगे ने, मैक्सिम्स बने होंगे ने, तो अज आप उन्होंने रीड करना है। हाँ जी, असं स्टार्ट करते हैं। फस्ट है नोन टू अननोन, मतलब बच्चे को पहला जी जिदे प्रति नोन है, जी उन्होंने जानकारी हैगी है। पहला असं उन्होंने वो जानकारी देनी है, तो बाद की हौली हौली अननोन चीज़ों के वल लैके जाना जी। बिफोर टीचिंग अ टीचर शुड आस्क क्वेश्चन टू असरटन द नॉलेज ऑफ चिल्ड्रन। तो टीचिंग नहीं, तो जी टीचर आएगा। टीचिंग शुरू करन तो पहला की हैगा, जोड़ा टीचर हैगा उन्होंने बच्चों तो क्वेश्चन पूछने चाहिए ने, जिहड़ी नॉलेज उन्होंने पहला हैगी है, ठीक है, तो जो उन्होंने नॉलेज कीड़ी वो पक्की हो सके, जिहड़ा जिन्होंने वो पहला ही नोन नहीं गे। दिस हैल्प अ टीचर इन डिटरमिनिंग, इतने इज नहीं इतने इन आएगा जी, इन डिटरमाइनिंग द लैवल ऑफ द क्लास। तो ये की हैगा, कहते टीचर की हैल्प होंगी और क्लास के हैगा उन्हें एक तरह डिटरमाइन कर पाँगा गा टीचर। दैन ही दैन द टीचर शुड टीच द अननोन टू चिल्ड्रन, कहते पहला बच्चे की वो नोन मतलब जिन्हें चीज़ों की उन्होंने जानकारी पहला हैगी है, तो टीचर भी उदा के क्वेश्चन पूछने चाहिए उन्होंने, तो उतो मतलब उदा का भी मटीरियल जो पूछना चाहिए जिन्हों के बारे पहला बच्चा जानता। तो हौली हौली की है बाद दे विच की है टीचर उन्होंने अननोन दे वल लैके जाना चाहिए, बच्चे जिंद जानकारी नहीं हैगी है, तो हौली हौली जो बच्चा हैगा गा उधर बदना शुरू कर दिता है। तो पहला आप इसलिए बनया हुआ कि नोन टू अननोन, पहला जानकारी चीज़ों बारे जानकारी देनी है, तो बाद हौली हौली उन्होंने अननोन वल आप लैके जाना जी। सैकेंड है ईजी टू कंपलैक्स। हाँ जी, ईजी टू कंपलैक्स अपने पता लगी नाम तो ही, मतलब पहला ईजी ईजी तो कंपलैक्स मतलब सरल तो जटिल वाले लैके जाना, जिदा असं कह सकते हैं पहला ईजी कॉन्सैप्ट बारे पता होना चाहिए बच्चे, तो हौली हौली की करते करते असं उधर मतलब कंपलैक्सिटी वाल लैके जा रहे हैं। अ टीचर शुड प्रेजेंट सिंपल कंपोजिशन फस्ट एंड दैन ग्रैजुअली मेक टू कंपोजिशन कंपलैक्स, कहते टीचर पहला की करना चाहिए, पहला सिंपल कंपोजिशन जी है वो बच्चे के सामने पेश करनी चाहिए है, तो हौली हौली की करते जाना बच्चे के लिए उन्होंने, फिर उस तो बाद की है कंपलैक्स कंपोजिशन जी है बच्चे के सामने वो पेश करनी चाहिए है। इफ अ टीचर विल टीच कंपलैक्स कंपोजिशन इन द बिगनिंग इट सैल्फ दैन इट विल शेक द कॉन्फिडेंट ऑफ द स्टूडेंट्स, कहते जे टीचर है जो है ना पहला ही बच्चे की है कंपलैक्स कंपोजिशन के लै जाएगा, पहले ही बच्चे तो मतलब औखे तो औखे सवाल पूछेगा जो मतलब औखिया चीज़ा जटिल चीज़ा करने पहले ही कहेगा, तो ये की होगा स्टार्टिंग दे जे ये काम हो रहेगा तो ये बच्चे का कॉन्फिडेंस है जोड़ा की होंगे गा वो लो हो जाता जी। तो जे बच्चे पहला जी चीज़ आँदी होगी जी ईजी है बच्चे के लिए उन्होंने बच्चा असैस भी जल्दी कर पाता है ना, तो इसलिए जरूरी हो जाता कि पहला आपजी गल् समझाइए, तो हौली हौली की हैगा जटिलता वाल लैके जाना इसने, हौली हौली कंपलैक्स चीज़ों की जानकारी बच्चे देनी है। हाँ जी, फॉर एग्जाम्पल देखो सिंपल सेंटेंस शुड बी टॉट फस्ट। हाँ जी, बच्चे पहला कहते सिंपल सिंपल जो सेंटेंस जो है पहला सिखाने चाहिए ने, बाद कंपलैक्सिटी वाल लैके जावे अं बाद जिदा रूल रेगुलेशन होंगे ने गे है ना वो बाद सिखाए, जिदा आप कह सकते हैं बच्चे पहला सिखाता इसने कम इन गो देयर उत्थे जाओ है ना इतने आओ सिट डाउन, तो ये वाले जोड़े मतलब सिंपल ने गे बिल्कुल ईजी सेंटेंसिस ने वो असं बच्चे पहला सिखा रहे हैं, ठीक है, तो उस तो बाद की हैगा जिस तरह आप नरेशन सिखाने है ना एक्टिव पैसिव ने, तो उन्होंने वाल असं बच्चे बाद लैके जा रहे हैं, इस तरह नाल असं कह सकते बच्चे पहला की असं ईजी तो किहड़े कंसैप्ट वाल लैके जा रहे हैं, असं कंपलैक्स वाल लैके जा रहे हैं। हाँ जी, थर्ड देखो स्पैसीफिक टू जनरल, स्पैसीफिक होंगे एक स्पैशल पर्टिकुलर है ना, उस तो असं किधर लैके जा रहे हैं असं सधारण वाल लैके जा रहे हैं, मतलब पहला एक किसी भी लैसन के बारे जो स्पैसीफिक मैनर के जानकारी देनी है, तो हौली हौली उन्होंने की है जनरलाइजेशन असं करते जाने। अ टीचर शुड फस्ट प्रेजेंट द लैसन इन अ स्पैसीफिक मैनर, ठीक है, एक स्पैसीफिक मैनर के पहला टीचर जोड़ा है वो लैसन बच्चों के सामने प्रेजेंट करेगा, दैन शी शुड प्रेजेंट इन जनरल, उस तो बाद की है एक जनरल आम मतलब वो प्रेजेंट करना चाहिए, बिकॉज चिल्ड्रन गिव मोर इंपोर्टेंस टू स्पैसीफिक नॉलेज, ठीक है, तो जे बच्चे क्योंकि की होंगे गा वो एक स्पैसीफिक नॉलेज जिन्हों से उन्होंने दी जा रही है जी उन्होंने ज़्यादा इंपोर्टेंस देंगे ने बच्चे, ठीक है, तो वह इंपोर्टेंस आएगा इतने।
ਤਾਂ ਜਿਹੜੀ ਮਤਲਬ ਬੱਚੇ ਨੂੰ ਕੀ ਹੈਗਾ, ਅਸੀਂ ਪਹਿਲਾਂ ਸਪੈਸੀਫਿਕ ਨੌਲੇਜ ਦੇਣੀ ਆ, ਉਸ ਤੋਂ ਬਾਅਦ ਕੀ ਹੈ ਅਸੀਂ ਉਹਦਾ ਜਨਰਲਾਈਜੇਸ਼ਨ ਕਰਨਾ ਹੈ। ਫੋਰਥ ਪੁਆਇੰਟ ਆਈ ਕੰਕਰੀਟ ਟੂ ਅਬਸਟ੍ਰੈਕਟ। ਹਾਂਜੀ, ਪਹਿਲਾਂ ਅਸੀਂ ਕੀ ਕਰਨਾ, ਉਹਨੂੰ ਮੂਰਤ ਤੋਂ ਅਮੂਰਤ ਵੱਲ ਲੈ ਕੇ ਜਾਣਾ। ਠੀਕ ਹੈ, ਪਹਿਲਾਂ ਕੰਕਰੀਟ ਦੀ ਜਾਣਕਾਰੀ ਦੇਣੀ ਹੈ, ਬਾਅਦ ਵਿੱਚ ਹੌਲੀ ਹੌਲੀ ਉਹਨੂੰ ਅਸੀਂ ਅਬਸਟ੍ਰੈਕਟ ਵੱਲ ਲੈ ਕੇ ਜਾਣਾ। ਅ ਚਾਈਲਡ ਸ਼ੁੱਡ ਕੰਸਨਟ੍ਰੇਟ ਸੋਰੀ ਅ ਚਾਈਲਡ ਫਸਟ ਕੰਸਨਟ੍ਰੇਟ ਔਨ ਦਾ ਥਿੰਗਸ ਕੈਪਟ ਬਿਫੋਰ ਹਿਮ। ਤਾਂ ਬੱਚਾ ਕੀ ਹੈਗਾ, ਹੁਣ ਕੰਕਰੀਟ ਟੂ ਅਬਸਟ੍ਰੈਕਟ ਦਾ ਮਤਲਬ ਕੀ ਹੁੰਦਾ, ਪਹਿਲਾਂ ਉਹਨੂੰ ਜਿਹੜੀਆਂ ਦਿਖਣ ਵਾਲੀਆਂ ਚੀਜ਼ਾਂ ਨੇ ਉਹਦੇ ਸਾਹਮਣੇ ਦਿਖਦੀਆਂ ਪਈਆਂ ਨੇ, ਹੈ ਨਾ, ਉਹਨਾਂ ਦੀ ਜਾਣਕਾਰੀ ਦੇਣੀ ਹੈ। ਤਾਂ ਹੌਲੀ ਹੌਲੀ ਜਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਅਸੀਂ ਇਮੇਜਿਨ ਕਰਨਾ ਹੁੰਦਾ ਹੈਗਾ, ਤਾਂ ਉਹਨਾਂ ਦੀ ਜਾਣਕਾਰੀ ਬਾਅਦ ਵਿੱਚ ਕੀ ਹੈ ਬੱਚੇ ਨੂੰ ਦਿੱਤੀ ਜਾਂਦੀ ਹੈ। ਇਸ ਤਰ੍ਹਾਂ ਜਿਹੜੀ ਚੀਜ਼ ਸਾਹਮਣੇ ਸਾਡੇ ਪਈ ਆ ਉਹਨੂੰ ਵੇਖ ਕੇ ਬੱਚਾ ਜਲਦੀ ਨਾਲ ਸਿੱਖ ਵੀ ਲੈਂਦਾ। ਅ ਚਾਈਲਡ ਫਸਟ ਕੰਸਨਟ੍ਰੇਟਸ ਔਨ ਦਾ ਥਿੰਗਸ ਕੈਪਟ ਬਿਫੋਰ ਹਿਮ। ਕਹਿੰਦੇ ਬੱਚੇ ਦੇ ਸਾਹਮਣੇ ਜੋ ਪਹਿਲਾਂ ਚੀਜ਼ਾਂ ਰੱਖੀਆਂ ਹੁੰਦੀਆਂ ਨੇ ਤਾਂ ਬੱਚਾ ਉਹਦੇ 'ਤੇ ਕੀ ਕਰਦਾ, ਕੰਸਨਟ੍ਰੇਟ ਕਰਦਾ। ਠੀਕ ਹੈ, ਆਪਣਾ ਧਿਆਨ। ਦੈਨ ਓਨਲੀ ਆਫਟਰ ਰਿਮੂਵਿੰਗ ਦੋਜ਼ ਥਿੰਗਸ ਦ ਚਾਈਲਡ ਕੈਨ ਕੰਸਨਟ੍ਰੇਟ। ਤਾਂ ਜਦੋਂ ਕਹਿੰਦੇ ਬਾਅਦ ਵਿੱਚ ਕੀ ਹੁੰਦਾ, ਇੱਕ ਵਾਰ ਮਤਲਬ ਬੱਚੇ ਨੂੰ ਕੀ ਹੈਗਾ, ਜਿਹੜੀਆਂ ਚੀਜ਼ਾਂ ਉਹਦੇ ਸਾਹਮਣੇ ਰੱਖ ਕੇ ਉਹਦੀ ਲਾਈਫ ਨਾਲ ਰਿਲੇਟਡ ਜਿਹੜੀ ਉਹਨਾਂ ਨੂੰ ਦਿਖਾ ਦੇਣੀ ਚਾਹੀਦੀਆਂ ਨੇ, ਤਾਂ ਉਹਦੇ ਨਾਲ ਕੀ ਬੱਚੇ ਦੇ ਮਨ ਦੇ ਵਿੱਚ ਕੀ ਹੈਗਾ, ਇੱਕ ਮਤਲਬ ਤਸਵੀਰ ਬਣ ਜਾਂਦੀ ਆ। ਤਾਂ ਹੌਲੀ ਹੌਲੀ ਬੱਚਾ ਉਸ ਤੋਂ ਬਾਅਦ ਕੀ ਕੰਸਨਟ੍ਰੇਟ ਕਰਨਾ ਸ਼ੁਰੂ ਕਰ ਦਿੰਦਾ, ਜੇ ਅਸੀਂ ਉਹ ਚੀਜ਼ਾਂ ਨੂੰ ਰਿਮੂਵ ਵੀ ਕਰ ਦਿੰਦੇ ਉਹਦੇ ਸਾਹਮਣੇ ਤੋਂ। ਅ ਚਾਈਲਡ ਕਾਂਟ ਥਿੰਕ ਲੋਜੀਕਲੀ ਅਬਾਊਟ ਦਾ ਥਿੰਗਸ ਵਿਚ ਹੀ ਹੈਜ਼ਨਟ ਸੀਨ ਬਿਫੋਰ। ਠੀਕ ਹੈ, ਜਿਸ ਚੀਜ਼ ਨੂੰ ਬੱਚੇ ਨੇ ਪਹਿਲਾਂ ਕਦੀ ਵੇਖਿਆ ਹੀ ਨਹੀਂ। ਠੀਕ ਹੈ, ਬਿਫੋਰ ਪਹਿਲਾਂ ਕਦੀ ਬੱਚੇ ਨੇ ਜਿਹੜੀ ਚੀਜ਼ ਨੂੰ ਵੇਖਿਆ ਹੀ ਨਹੀਂ ਹੈਗਾ, ਤਾਂ ਉਹਦੇ ਪ੍ਰਤੀ ਬੱਚਾ ਲੋਜੀਕਲੀ ਨਹੀਂ ਸਿੱਖ ਸਕੇਗਾ, ਲੋਜੀਕਲੀ ਨਹੀਂ ਥਿੰਕ ਕਰੇਗਾ। ਠੀਕ ਹੈ, ਤਾਂ ਜਿਹੜਾ ਬੱਚਾ ਹੈਗਾ ਉਹ ਜਦੋਂ ਉਹਨੂੰ ਅਸੀਂ ਕੁਛ ਵੀ ਮਤਲਬ ਸੋ ਕਹਿਣਾ ਗਾ, ਇਮੈਜੀਨੇਸ਼ਨ ਕਰਨੀ ਹੈ ਬੱਚੇ ਨੇ, ਤਾਂ ਜਿਹੜੀ ਚੀਜ਼ ਨੂੰ ਉਹਨੇ ਪਹਿਲਾਂ ਦੇਖਿਆ ਹੋਇਆਗਾ ਉਹਦੇ ਦਿਮਾਗ ਦੇ ਵਿੱਚ ਹੈਗੀ ਹੈ ਪਰਟੀਕੁਲਰ, ਤਾਂ ਉਹਨੂੰ ਉਹ ਜਲਦੀ ਨਾਲ ਅਡਾਪਟ ਕਰੇਗਾ। ਠੀਕ ਹੈ, ਜਲਦੀ ਨਾਲ ਉਹਦੇ ਬਾਰੇ ਸੋਚੇਗਾ ਲੌਜੀਕਲੀ। ਤਾਂ ਜਿਹੜੀ ਚੀਜ਼ ਉਸਨੇ ਕਦੇ ਦੇਖੀ ਨਹੀਂ ਹੈਗੀ ਤਾਂ ਆਪਾਂ ਨਹੀਂ ਸੋਚ ਸਕਦੇ ਕਿ ਉਹ ਇਮੇਜਿਨ ਵੀ ਕਰ ਪਾਏਗਾ। ਦੇਅਰਫੋਰ ਅ ਚਾਈਲਡ ਸ਼ੁੱਡ ਬੀ ਫਸਟਲੀ ਸ਼ੋਨ ਬੀ ਆਸਕਡ ਟੂ ਕੰਸਨਟ੍ਰੇਟ ਔਨ ਦੈਮ। ਠੀਕ ਹੈ, ਤਾਂ ਪਹਿਲਾਂ ਕੀ ਹੈ, ਬੱਚੇ ਨੂੰ ਇਹੋ ਕਹਿਣਾ ਚਾਹੀਦਾ ਹੈਗਾ ਕਿ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਦਿਖਾਈਆਂ ਗਈਆਂ ਨੇ ਸਾਹਮਣੇ, ਤਾਂ ਉਹਨਾਂ 'ਤੇ ਕੀ ਕਰੇ ਬੱਚਾ, ਕੰਸਨਟ੍ਰੇਟ ਕਰੇ। ਮਤਲਬ ਮੂਰਤ ਤੋਂ ਅਮੂਰਤ, ਜਿਹੜੀ ਪਹਿਲਾਂ ਵੇਖੀ ਹੋਈ ਚੀਜ਼ ਆ ਬੱਚਾ ਉਹਦੇ ਬਾਰੇ ਸਿੱਖੇਗਾ, ਅਤੇ ਉਸ ਤੋਂ ਬਾਅਦ ਹੌਲੀ ਹੌਲੀ ਕੀ ਹੈ ਬੱਚਾ ਅਮੂਰਤ ਵੱਲ ਜਾਏਗਾ। ਨੈਕਸਟ ਪੁਆਇੰਟ ਹੈ ਜੀ ਸਾਡਾ ਹੋਲ ਟੂ ਪਾਰਸ਼ੀਅਲ। ਹਾਂਜੀ, ਹੋਲ ਮਤਲਬ ਸਾਰਾ ਹੈ ਨਾ, ਪਾਰਸ਼ੀਅਲ ਮਤਲਬ ਜਿਹੜੇ ਪਾਰਟਸ ਦੇ ਵਿੱਚ ਹੁੰਦਾ ਗਾ। ਤਾਂ ਕੀ ਹੈਗਾ, ਪਹਿਲਾਂ ਹੋਲ ਜਾਣਕਾਰੀ ਦੇਣੀ ਹੈ ਬੱਚੇ ਨੂੰ, ਤਾਂ ਹੌਲੀ ਹੌਲੀ ਉਸ ਤੋਂ ਬਾਅਦ ਕੀ ਕਾਹਦੇ ਬਾਰੇ ਲੈ ਕੇ ਆਉਣਾ, ਉਹਨੂੰ ਉਸ ਨੇ ਪਾਰਟਸ ਬਾਰੇ ਉਹਦੇ ਜਾਣਕਾਰੀ ਦੇਣੀ ਹੈਗੀ। ਜਿਸ ਤਰ੍ਹਾਂ ਤਾਂ ਦੇਖੋ ਜੀ, ਅ ਟੀਚਰ ਸ਼ੁੱਡ ਐਕਸਪਲੇਨ ਅ ਲੈਸਨ ਐਜ਼ ਅ ਹੋਲ ਇਨ ਦਾ ਬਿਗਨਿੰਗ। ਸਟਾਰਟਿੰਗ ਦੇ ਵਿੱਚ ਜਦੋਂ ਲੈਸਨ ਸ਼ੁਰੂ ਕਰਨਾ, ਟੀਚਰ ਨੇ ਪੜ੍ਹਾਉਣਾ ਸ਼ੁਰੂ ਕਰਨਾ, ਤਾਂ ਬੱਚੇ ਨੂੰ ਕੀ ਹੈ, ਇੱਕ ਵਾਰ ਉਹਦੇ ਪੂਰੇ ਹੋਲ ਜਾਣਕਾਰੀ ਦੇਣੀ ਚਾਹੀਦੀ ਹੈ। ਠੀਕ ਹੈ, ਉਸ ਤੋਂ ਬਾਅਦ ਕੀ ਹੈ ਜੀ, ਆਫਟਰਵਰਡਸ ਹੀ ਸ਼ੁੱਡ ਪ੍ਰੋਵਾਈਡ ਇਨਫੋਰਮੇਸ਼ਨ ਅਬਾਊਟ ਸਮਾਲਰ ਟੋਪਿਕਸ। ਠੀਕ ਹੈ, ਉਸ ਤੋਂ ਬਾਅਦ ਕਾਹਦੀ ਇਨਫੋਰਮੇਸ਼ਨ ਦੇਣੀ ਹੈਗੀ, ਉਸ ਟੋਪਿਕ ਦੇ ਨਾਲ ਰਿਲੇਟਡ ਜਿਹੜੇ ਛੋਟੇ ਛੋਟੇ ਟੋਪਿਕ ਨੇ ਉਸ ਦੇ ਵਿੱਚ। ਠੀਕ ਹੈ, ਜਿਸ ਤਰ੍ਹਾਂ ਇੱਕ ਪਹਿਲਾਂ ਪੂਰੇ ਸਾਰੇ ਲੈਸਨ ਦੀ ਜਾਣਕਾਰੀ ਦਿੱਤੀ ਹੈ ਵੀ ਇਹਦੇ ਵਿੱਚ ਕੀ ਪੜ੍ਹਨ ਜਾ ਰਿਹਾ, ਉਸ ਤੋਂ ਬਾਅਦ ਛੋਟੇ ਛੋਟੇ ਉਹਦੇ ਟੋਪਿਕਸ ਆ ਜਾਂਦੇ ਨੇ, ਉਹਨਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਠੀਕ ਹੈ, ਸਮਾਲ ਪਾਰਟਸ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਐਗਜ਼ਾਮਪਲ ਦੇਖਦੇ ਹਾਂ, ਜਿੱਦਾਂ ਟੈਲ ਅਬਾਊਟ ਅ ਕਾਰ ਫਸਟ ਐਂਡ ਲੇਟਰ ਅਬਾਊਟ ਇਟਸ ਪਾਰਟਸ। ਠੀਕ ਹੈ, ਪਹਿਲਾਂ ਬੱਚੇ ਨੂੰ ਇੱਕ ਕਾਰ ਬਾਰੇ ਜਾਣਕਾਰੀ ਦਿੱਤੀ ਵੀ ਕਾਰ ਹੁੰਦੀ ਹੈ ਇਸ ਤਰ੍ਹਾਂ ਹੁੰਦੀ ਹੈ, ਤਾਂ ਉਸ ਤੋਂ ਬਾਅਦ ਉਹਦੇ ਪਾਰਟਸ ਬਾਰੇ ਜਾਣਕਾਰੀ ਦਿੱਤੀ ਹੈ। ਜਿਸ ਤਰ੍ਹਾਂ ਇੱਕ ਬੱਚੇ ਨੂੰ ਟੀਜ਼ ਕਰਨਾ, ਆਪਣਾ ਕੋਈ ਚੈਪਟਰ ਹੈ ਮੰਨ ਕੇ ਚੱਲਦੇ ਹਾਂ, ਤਾਂ ਉਹਦੇ ਵਿੱਚ ਕੀ ਹੈ, ਹਰਟ ਨਾਲ ਸੰਬੰਧਿਤ ਹੈਗਾ, ਤਾਂ ਪਹਿਲਾਂ ਬੱਚੇ ਨੂੰ ਸਾਰਾ ਹੋਲ ਦੇ ਵਿੱਚ ਦੱਸਣਾ ਵੀ ਹਰਟ ਕੀ ਹੁੰਦਾ ਹੈਗਾ, ਕੀ ਕੰਮ ਹੁੰਦਾ ਹੈਗਾ ਜੋ ਵੀ ਆ, ਤਾਂ ਉਸ ਤੋਂ ਬਾਅਦ ਜਿਹੜੇ ਉਹਦੇ ਅੰਦਰ ਹੈ ਨਾ ਬਾਡੀ ਵਿੱਚ ਹਰਟ ਦੇ ਵਿੱਚ ਅੰਦਰ ਪਾਰਟਸ ਹੁੰਦੇ ਨੇ ਛੋਟੇ ਛੋਟੇ, ਤਾਂ ਉਹਨਾਂ ਬਾਰੇ ਜਾਣਕਾਰੀ ਦੇਣੀ। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕੀ ਹੁੰਦਾ ਹੈਗਾ, ਹੋਲ ਟੂ ਪਾਰਸ਼ੀਅਲ ਹੀ ਹੁੰਦਾ ਜੀ। ਨੈਕਸਟ ਹੈ ਅਨਸ਼ੋਰ ਟੂ ਸ਼ੋਰ। ਇਹਦੇ ਵਿੱਚ ਕੀ ਹੈ, ਜਿਹੜੀ ਚੀਜ਼ ਬੱਚੇ ਲਈ ਸ਼ੋਰ ਨਹੀਂ ਹੈਗੀ ਉਹ ਤੋਂ ਆਪਾਂ ਸ਼ੋਰਟੀ ਵੱਲ ਲੈ ਕੇ ਜਾਣਾ। ਅ ਚਾਈਲਡ ਰਿਮੇਨਸ ਕਨਫਿਊਜ਼ਡ ਰਿਗਾਰਡਿੰਗ ਦਾ ਨਿਊ ਕਨਸੈਪਟ। ਠੀਕ ਹੈ, ਜਿਹੜੇ ਨਵੇਂ ਕਨਸੈਪਟ ਸਾਨੂੰ ਆਉਂਦੇ ਨੇ ਪੜ੍ਹਨ ਦੇ ਵੇਲੇ, ਹੈ ਨਾ, ਸਿਲੇਬਸ ਦੇ ਵਿੱਚ ਹੁੰਦੇ ਨੇ, ਕਰੀਕੁਲਮ ਦੇ ਵਿੱਚ, ਤਾਂ ਉਹਨਾਂ ਦੇ ਪ੍ਰਤੀ ਬੱਚਾ ਕੀ ਹੁੰਦਾ ਗਾ, ਕਹਿੰਦੇ ਕਨਫਿਊਜ਼ਡ ਹੁੰਦਾ ਗਾ। ਠੀਕ ਹੈ, ਕੀਪਿੰਗ ਅ ਚਾਈਲਡ ਕਨਫਿਊਜ਼ਨ ਇਨ ਮਾਇੰਡ ਦਾ ਨੌਲੇਜ ਸ਼ੁੱਡ ਬੀ ਗਿਵਨ ਸੋ ਦੈਟ ਹੀ ਬੀਕਮ ਸ਼ੋਰ ਆਫ ਇਟ। ਠੀਕ ਹੈ, ਕਿਉਂਕਿ ਆਪਾਂ ਨੂੰ ਪਤਾ ਲੱਗ ਗਿਆ ਜਦੋਂ ਬੱਚਾ ਕਨਫਿਊਜ਼ ਹੈ, ਇਟ ਮੀਨਸ ਕਨਫਿਊਜ਼ ਦਾ ਮਤਲਬ ਕੀ ਹੁੰਦਾ, ਬੱਚਾ ਅਨਸ਼ੋਰ ਆ ਉਹਦੇ ਪ੍ਰਤੀ। ਠੀਕ ਹੈ, ਬੱਚੇ ਨੂੰ ਉਹਦੀ ਸ਼ੋਰਟੀ ਨਹੀਂ ਹੈਗੀ ਵੀ ਕੀ ਚੀਜ਼ ਹੈਗੀ ਹੈ, ਕਿਵੇਂ ਹੈਗੀ ਆ, ਤਾਂ ਉਸ ਤੋਂ ਬਾਅਦ ਅਸੀਂ ਉਹਦੀ ਕਨਫਿਊਜ਼ਨ ਨੂੰ ਆਪਣੇ ਮਾਇੰਡ ਦੇ ਵਿੱਚ ਰੱਖਣਾ ਟੀਚਰ ਨੇ, ਤਾਂ ਉਹਨੂੰ ਉਹਦੇ ਬਾਰੇ ਕੀ ਹੈ ਨੌਲੇਜ ਦੇਣੀ ਹੈ ਬੱਚੇ ਨੂੰ। ਤਾਂ ਜਦੋਂ ਉਸ ਚੀਜ਼ ਬਾਰੇ, ਕਿਸੇ ਵੀ ਚੀਜ਼ ਬਾਰੇ ਪਹਿਲਾਂ ਮੰਨ ਕੇ ਚਲੋ ਬੱਚੇ ਨੂੰ ਕੋਈ ਜਾਣਕਾਰੀ ਨਹੀਂ ਹੈਗੀ ਆ, ਜਿਸ ਤਰ੍ਹਾਂ ਬਾਈਸਾਈਕਲ ਹੈ। ਠੀਕ ਹੈ, ਸੋਰੀ, ਬਾਈਸਾਈਕਲ ਹੈ, ਬਾਈਸਾਈਕਲ ਬਾਰੇ ਬੱਚੇ ਨੂੰ ਪਹਿਲਾਂ ਜਾਣਕਾਰੀ ਨਹੀਂ ਹੈਗੀ ਆ, ਉਹ ਸ਼ੋਰ ਨਹੀਂ ਹੈਗਾ ਇਹਦੇ ਬਾਰੇ, ਤਾਂ ਟੀਚਰ ਨੇ ਉਹਨਾਂ ਨੂੰ ਪਹਿਲਾਂ ਇਹਦੇ ਬਾਰੇ ਸਾਰਾ ਸਮਝਾਇਆ, ਇਹਦੇ ਬਾਰੇ ਦੱਸਿਆ, ਤਾਂ ਇਸ ਤੋਂ ਬਾਅਦ ਜਦੋਂ ਬੱਚੇ ਨੂੰ ਜਾਣਕਾਰੀ ਮਿਲ ਜੂਗੀ ਤਾਂ ਨੈਚੁਰਲੀ ਗੱਲ ਉਹ ਇਹਦੇ ਪ੍ਰਤੀ ਕੀ ਹੋ ਜਾਣਗੇ ਜੀ,
ਤਾਂ ਇਹਨੂੰ ਅਸੀਂ ਕਹਿੰਦੇ ਹਾਂ ਅਨਸ਼ੋਰ ਟੂ ਸ਼ੋਰ। ਨੈਕਸਟ ਹੈ ਜੀ ਅਕੋਰਡਿੰਗ ਟੂ ਚਾਈਲਡ ਸੈਂਟਰਡ, ਤਾਂ ਇਹ ਤਾਂ ਅਸੀਂ ਮੇਨ ਆ ਜਾਂਦਾ ਕਿ ਬੱਚੇ ਨੂੰ ਫੋਕਸ ਮੰਨ ਕੇ ਬੱਚੇ ਨੂੰ ਸੈਂਟਰ ਮੰਨ ਕੇ ਪੜ੍ਹਾਉਣਾ ਗਾ, ਠੀਕ ਹੈ। ਇਹਦੇ ਵਿੱਚ ਕੀ ਹੈ ਐਜੂਕੇਸ਼ਨ ਸ਼ੁੱਡ ਬੀ ਚਾਈਲਡ ਸੈਂਟਰਡ, ਕਹਿੰਦੇ ਜਿਹੜੀ ਐਜੂਕੇਸ਼ਨ ਆ ਸਾਡੀ ਉਹ ਕੀ ਹੋਣੀ ਚਾਹੀਦੀ ਆ, ਉਹ ਬੱਚੇ ਨੂੰ ਕੇਂਦਰ ਵਿੱਚ ਰੱਖ ਕੇ ਦੇਣੀ ਚਾਹੀਦੀ ਆ, ਠੀਕ ਹੈ। ਬੱਚੇ ਨੂੰ ਕੇਂਦਰ ਮੰਨ ਕੇ ਅਸੀਂ ਜਿਹੜੀ ਹੈਗੀ ਐਜੂਕੇਸ਼ਨ ਉਹ ਪ੍ਰੋਵਾਈਡ ਕਰਵਾਉਣੀ ਹੈ ਅਸੀਂ ਬੱਚੇ ਨੂੰ। ਤਾਂ ਐਜੂਕੇਸ਼ਨ ਸ਼ੁੱਡ ਬੀ ਇੰਪਾਰਟਡ ਵਾਈਲ ਕੀਪਿੰਗ ਇਨ ਮਾਈਂਡ ਚਿਲਡਰਨਸ ਫੀਲਿੰਗ, ਕਹਿੰਦੇ ਐਜੂਕੇਸ਼ਨ ਕਿਸ ਤਰ੍ਹਾਂ ਇੰਪਾਰਟ ਕਰਨੀ ਹੈ, ਕਿਸ ਤਰ੍ਹਾਂ ਅਸੀਂ ਬੱਚਿਆਂ ਨੂੰ ਪ੍ਰੋਵਾਈਡ ਕਰਵਾਉਣੀ ਆ, ਬੱਚਿਆਂ ਦੀਆਂ ਜਿਹੜੇ ਫੀਲਿੰਗਸ ਨੇ ਉਹਨਾਂ ਨੂੰ ਆਪਣੇ ਟੀਚਰ ਨੇ ਆਪਣੇ ਮਾਈਂਡ ਦੇ ਵਿੱਚ ਰੱਖ ਕੇ ਬੱਚਿਆਂ ਨੂੰ ਕੀ ਕਰਨਾ ਗਾ, ਐਜੂਕੇਸ਼ਨ ਦੇਣੀ ਆ। ਉਹਨਾਂ ਦੇ ਬਿਹੇਵੀਅਰ ਤੇ ਕੰਮ ਆਏਗਾ ਜੀ, ਉਹਨਾਂ ਦਾ ਬਿਹੇਵੀਅਰ ਐਂਡ ਇੰਟਰਸਟ, ਬੱਚੇ ਦੇ ਬਿਹੇਵੀਅਰ ਦੇ ਅਕੋਰਡਿੰਗ ਕਿਸ ਤਰ੍ਹਾਂ ਨਾਲ ਬਿਹੇਵ ਕਰਦੇ ਨੇ, ਤੇ ਉਹਨਾਂ ਦਾ ਕਈ ਹੁੰਦਾ ਗਾ ਇੰਟਰਸਟ ਦੇ ਅਕੋਰਡਿੰਗ, ਕਈਆਂ ਦੀ ਰੁਚੀ ਹੁੰਦੀ ਹੈ ਕਿ ਜ਼ਿਆਦਾ ਸਿੱਖਣ ਦੀ, ਹੈ ਨਾ, ਛੇਤੀ ਤੋਂ ਛੇਤੀ ਮਤਲਬ ਜ਼ਿਆਦਾ ਤੋਂ ਜ਼ਿਆਦਾ ਅਸੀਂ ਕੀ ਹੈਗਾ ਸਿੱਖ ਸਕੀਏ, ਤਾਂ ਕਈਆਂ ਦਾ ਇੰਟਰਸਟ ਨਹੀਂ ਹੁੰਦਾ ਪੜ੍ਹਨ ਦੇ ਵਿੱਚ, ਉਹਨਾਂ ਦਾ ਇੰਟਰਸਟ ਬਣਾਉਣਾ ਪੈਂਦਾ, ਉਹਨਾਂ ਨੂੰ ਮੋਟੀਵੇਟ ਕਰਨਾ ਪੈਂਦਾ। ਤੇ ਇਸ ਤਰ੍ਹਾਂ ਜਿਹੜਾ ਬੱਚਾ ਗਾ ਉਹਦੇ ਇੰਟਰਸਟ ਨੂੰ ਧਿਆਨ ਵਿੱਚ ਰੱਖਦੇ ਹੋਏ, ਉਹਨਾਂ ਦੇ ਫੀਲਿੰਗਸ ਨੂੰ, ਥਾਟਸ ਨੂੰ ਜਿਹੜਾ ਧਿਆਨ ਵਿੱਚ ਰੱਖਦੇ ਹੋਏ, ਕਿਸ ਤਰ੍ਹਾਂ ਦਾ ਉਹਨਾਂ ਦਾ ਵਿਵਹਾਰ ਹੈਗਾ, ਉਹ ਹੌਲੀ ਸਿੱਖਣ ਵਾਲੇ ਨੇ ਕਿ ਉਹ ਤੇਜ਼ੀ ਨਾਲ ਸਿੱਖਣ ਵਾਲੇ ਨੇ, ਉਹ ਕਿੱਦਾਂ ਦੇ ਬੱਚੇ ਨੇ, ਤਾਂ ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਕੀ ਹੈ ਐਜੂਕੇਸ਼ਨ ਜਿਹੜੀ ਹੈਗੀ ਉਹ ਪ੍ਰੋਵਾਈਡ ਕੀਤੀ ਜਾਣੀ ਚਾਹੀਦੀ ਹੈ। ਹਾਂਜੀ ਨੈਕਸਟ ਟੌਪਿਕ ਦੇਖਦੇ ਹਾਂ, ਸੋਰੀ ਨੈਕਸਟ ਹੈ ਅਨਾਲਿਸਿਸ ਟੂ ਸਿੰਥੈਸਿਸ। ਅਨਾਲਿਸਿਸ ਟੂ ਸਿੰਥੈਸਿਸ ਮਤਲਬ ਵਿਸ਼ਲੇਸ਼ਣ ਕਰਨਾ ਜਿਹੜਾ, ਹੈ ਨਾ। ਪਹਿਲਾਂ ਕੀ ਹੁੰਦਾ ਗਾ, ਕਹਿੰਦੇ ਜਿਹੜੀ ਕੰਪਲੈਕਸ ਪ੍ਰੋਬਲਮ ਵੈਨ ਡਿਵਾਈਡਡ ਇੰਟੂ ਡਿਫਰੈਂਟ ਪਾਰਟਸ ਕੈਨ ਬੀ ਅੰਡਰਸਟੂਡ ਈਜ਼ੀਲੀ, ਕਹਿੰਦੇ ਕੋਈ ਵੀ ਜਿਹੜੀ ਕੰਪਲੈਕਸ ਪ੍ਰੋਬਲਮ ਆ, ਕੋਈ ਵੀ ਸਾਡੀ ਜਟਿਲ ਤੋਂ ਜਟਿਲ ਕਿੰਨੀ ਵੀ ਵੱਡੀ ਸਮੱਸਿਆ ਕਿਉਂ ਨਹੀਂ ਹੈਗੀ ਆ, ਤਾਂ ਉਹ ਕੀ ਹੁੰਦੀ ਹੈਗੀ ਜਦੋਂ ਉਹਨੂੰ ਅਸੀਂ ਛੋਟੇ ਛੋਟੇ ਪਾਰਟਸ ਦੇ ਵਿੱਚ ਕੀ ਆ ਡਿਵਾਈਡ ਕਰ ਦਿੰਦੇ ਹਾਂ, ਤਾਂ ਉਹਨੂੰ ਸਮਝਣਾ ਕੀ ਸਾਡੇ ਲਈ ਈਜ਼ੀ ਹੋ ਜਾਂਦਾ ਗਾ, ਠੀਕ ਹੈ। ਜਦੋਂ ਉਹਨੂੰ ਅਸੀਂ ਡਿਫਰੈਂਟ ਪਾਰਟਸ ਦੇ ਵਿੱਚ, ਇਹਨੂੰ ਇਸੇ ਨੂੰ ਹੀ ਆਪਾਂ ਕਹਿ ਦਿੰਦੇ ਹਾਂਗੇ ਅਨਾਲਿਸਿਸ ਟੂ ਸਿੰਥੈਸਿਸ। ਅਨਾਲਿਸਿਸ ਮਤਲਬ ਪਾਰਟਸ ਦੇ ਵਿੱਚ, ਸਿੰਥੈਸਿਸ ਮਤਲਬ ਕਿ ਹੋਲ ਦੀ ਤਰ੍ਹਾਂ। ਡਿਫਰੈਂਸ਼ੀਏਸ਼ਨ ਮੀਨਸ ਟੂ ਬ੍ਰੇਕ ਇਨਟੂ ਪਾਰਟਸ, ਪਾਰਟਸ ਨਹੀਂ ਹੈਗਾ ਪਾਰਟਸ, ਟੀ। ਡਿਫਰੈਂਸ਼ੀਏਸ਼ਨ ਦਾ ਮਤਲਬ ਵੀ ਅਨਾਲਿਸਿਸ ਹੁੰਦਾ, ਠੀਕ ਹੈ। ਇਹਦਾ ਮਤਲਬ ਕੀ ਹੁੰਦਾ ਜੀ ਅਨਾਲਿਸਿਸ, ਤਾਂ ਅਨਾਲਿਸਿਸ ਦਾ ਮਤਲਬ ਕੀ ਹੈ, ਕਹਿੰਦੇ ਬ੍ਰੇਕ ਇਨਟੂ ਪਾਰਟਸ, ਉਹਨੂੰ ਕੀ ਹੈਗਾ ਜੋ ਵੀ ਟੌਪਿਕ ਜੋ ਵੀ ਲੈਸਨ ਅਸੀਂ ਪੜ੍ਹਾ ਰਹੇ ਹਾਂ, ਤਾਂ ਉਹਨੂੰ ਕੀ ਕਰ ਲਈ ਸੀ ਛੋਟੇ ਛੋਟੇ ਪਾਰਟਸ ਦੇ ਵਿੱਚ ਕੀ ਕਰ ਲਈਏ ਡਿਵਾਈਡ ਕਰ ਲਈਏ। ਐਂਡ ਸਿੰਥੈਸਿਸ ਮੀਨਸ ਟੂ ਜੁਆਇਨ, ਤੇ ਸਿੰਥੈਸਿਸ ਦਾ ਮੀਨ ਕੀ ਦਾ ਮਤਲਬ ਕੀ ਹੁੰਦਾ ਜੀ, ਉਹਨਾਂ ਨੂੰ ਜੁਆਇਨ ਕਰ ਦੇਣਾ, ਸਾਰੇ ਮਤਲਬ ਜਿਹੜੇ ਪਾਰਟਸ ਨੇਗੇ ਉਹਨਾਂ ਨੂੰ ਕੀ ਕਰ ਦੇਣਾ ਸੀ ਨੇ ਜੀ, ਜੋੜ ਦੇਣਾ ਗਾ। ਤਾਂ ਇਹਦਾ ਮਤਲਬ ਕੀ ਹੈ ਵੀ ਕੋਈ ਵੀ ਟੌਪਿਕ ਜੇ ਅਸੀਂ ਪੜ੍ਹਾ ਰਹੇ ਹਾਂਗੇ ਬੱਚੇ ਨੂੰ, ਪਹਿਲਾਂ ਛੋਟੇ ਛੋਟੇ ਪਾਰਟਸ ਦੇ ਵਿੱਚ ਉਹਨਾਂ ਨੂੰ ਅਸੀਂ ਦੱਸਿਆਗਾ, ਤਾਂ ਬਾਅਦ ਵਿੱਚ ਕੀ ਹੈ ਸਾਰਾ ਉਹਨੂੰ ਹੋਲ ਦੇ ਵਿੱਚ ਦੱਸ ਰਹੇ ਹਾਂ, ਉਹਨੂੰ ਅਸੀਂ ਸਿੰਥੈਸਿਸ ਕਹਿ ਦਿੰਦੇ ਹਾਂ, ਠੀਕ ਹੈ। ਐਗਜ਼ਾਮਪਲ ਦੇਖਦੇ ਹਾਂ ਅਸੀਂ, ਵੈਨ ਵੀ ਟ੍ਰਾਂਸਲੇਟ ਅ ਪੋਇਮ ਦੈਨ ਵੀ ਬ੍ਰੇਕ ਈਚ ਵਰਡ ਵਾਈਲ ਰਾਈਟਿੰਗ, ਠੀਕ ਹੈ। ਜਦੋਂ ਅਸੀਂ ਇੱਕ ਪੋਇਮ ਨੂੰ ਟ੍ਰਾਂਸਲੇਟ ਕਰ ਰਹੇ ਹਾਂ, ਤਾਂ ਉਹਨੂੰ ਕੀ ਲਿਖਣ ਦੇ ਟਾਈਮ ਤੇ ਅਸੀਂ ਕੀ ਕਰ ਦਿੰਦੇ ਹਾਂਗੇ, ਇਕੱਲੇ ਇਕੱਲੇ ਸ਼ਬਦ ਨੂੰ ਬ੍ਰੇਕ ਕਰ ਦਿੰਦੇ ਹਾਂ, ਅਲੱਗ ਅਲੱਗ ਅਸੀਂ ਲਿਖਦੇ ਹਾਂ ਨਾ ਉਹ ਕਰਕੇ। ਬਟ ਵੈਨ ਵੀ ਕੰਕਲੂਡ ਦੈਨ ਵੀ ਟੈਲ ਦਾ ਹੋਲ ਸਮਰੀ ਆਫ ਦਾ ਪੋਇਮ, ਬਟ ਜਦੋਂ ਅਸੀਂ ਕੰਕਲੂਜਨ ਕੱਢਣਾ ਹੁੰਦਾ, ਐਂਡ ਦੇ ਸਿੱਟਾ ਕੱਢਣਾ ਹੁੰਦਾ ਕਹਿਣ ਦਾ ਭਾਵ ਆ, ਤਾਂ ਉਦੋਂ ਅਸੀਂ ਕੀ ਕਰ ਦਿੰਦੇ ਹਾਂਗੇ ਉਹਨੂੰ ਪੂਰੀ ਪੋਇਮ ਦੀ ਕੀ ਹੈਗਾ, ਉਹਨਾਂ ਨੂੰ ਸਮਰੀ ਦੱਸੀ ਜਾਂਦੀ ਹੈ, ਸਾਰੀ ਦੀ ਸਾਰੀ ਸਮਰੀ, ਠੀਕ ਹੈ। ਤਾਂ ਇਹਦਾ ਕੀ ਮਤਲਬ ਹੈ, ਪਹਿਲਾਂ ਉਹਨੂੰ ਅਸੀਂ ਪਾਰਟਸ ਦੇ ਵਿੱਚ ਬ੍ਰੇਕ ਕੀਤਾ ਹੋਇਆ ਸੀ, ਲਿਖਣ ਦੇ ਟਾਈਮ ਤੇ ਇੱਕ ਪੋਇਮ ਨੂੰ ਛੋਟੇ ਛੋਟੇ ਪਾਰਟਸ ਦੇ ਵਿੱਚ ਬ੍ਰੇਕ ਕੀਤਾ ਸੀ, ਬਟ ਬਾਅਦ 'ਚ ਕੀ ਹੈ ਜਦੋਂ ਐਂਡ ਤੇ ਜਾ ਕੇ ਅਸੀਂ ਕੰਕਲੂਜਨ ਕੱਢਣਾ ਗਾ, ਉਹਨੂੰ ਕੰਕਲੂਡ ਕਰਨਾ ਗਾ, ਤਾਂ ਅਸੀਂ ਕੀ ਆ ਉਹਦੀ ਪੂਰੀ ਦੀ ਪੂਰੀ ਸਮਰੀ ਜਿਹੜੀ ਦੱਸ ਰਹੇ ਹਾਂਗੇ। ਤਾਂ ਇਸ ਨੂੰ ਅਸੀਂ ਕਹਿ ਦਿੰਦੇ ਹਾਂ ਅਨਾਲਿਸਿਸ ਟੂ ਸਿੰਥੈਸਿਸ, ਮਤਲਬ ਪਾਰਟਸ ਤੋਂ ਲੈ ਕੇ ਅਸੀਂ ਹੋਲ ਵੱਲ ਜਾ ਰਹੇ ਹਾਂਗੇ। ਹਾਂਜੀ ਨੈਕਸਟ ਹੈ ਸਾਈਕੋਲੋਜੀਕਲ ਟੂ ਲੋਜੀਕਲ। ਸਾਈਕੋਲੋਜੀਕਲ ਮਤਲਬ ਕੀ ਹੈਗਾ ਗਾ ਜੀ, ਦੇਖੋ ਅਸੀਂ ਬੱਚੇ ਨੂੰ ਸਾਈਕੋਲੋਜੀਕਲੀ ਵੀ ਪ੍ਰਿਪੇਅਰ ਕਰਨਾ ਗਾ ਸਿੱਖਣ ਦੇ ਲਈ, ਇਹਦਾ ਮਤਲਬ ਇਹ ਹੈ, ਠੀਕ ਹੈ। ਜੇ ਅਸੀਂ ਪਹਿਲਾਂ ਉਹਨੂੰ ਸਾਈਕੋਲੋਜੀਕਲੀ ਪ੍ਰਿਪੇਅਰ ਕਰਾਂਗੇ, ਤਾਂ ਇਹਦੇ ਬਾਅਦ 'ਚ ਉਹਨੂੰ ਕੀ ਹੈਗਾ ਅਸੀਂ ਲੌਜਿਕ ਸਿੱਖਣ ਦੇ ਲਈ ਪ੍ਰਿਪੇਅਰ ਕਰ ਪਾਵਾਂਗੇ। ਜਿਵੇਂ ਦੇਖੋ ਜੀ, ਅ ਟੀਚਰ ਸ਼ੁੱਡ ਸਾਈਕੋਲੋਜੀਕਲੀ ਪ੍ਰਿਪੇਅਰ ਅ ਚਾਈਲਡ ਟੂ ਸਟੱਡੀ, ਇਫ ਅ ਚਾਈਲਡ ਸਟੱਡੀਜ਼ ਔਨ ਅ ਸਾਈਕੋਲੋਜੀਕਲੀ ਪਲੇਟਫਾਰਮ ਦੈਨ ਹੀ ਡਿਵੈਲਪਸ ਇੰਟਰਸਟ ਐਂਡ ਕੈਨ ਐਕਸਪ੍ਰੈਸ ਲੌਜਿਕ। ਕਹਿੰਦੇ ਇੱਕ ਟੀਚਰ ਨੂੰ ਕੀ ਕਰਨਾ ਚਾਹੀਦਾ ਗਾ, ਜਿਹੜਾ ਬੱਚਾ ਗਾ ਉਹਨੂੰ ਸਾਈਕੋਲੋਜੀਕਲੀ ਮਾਨਸਿਕ ਤੌਰ ਤੇ ਵੀ ਪ੍ਰਿਪੇਅਰ ਕਰਨਾ ਚਾਹੀਦਾ ਗਾ, ਕਿਹਦੇ ਲਈ, ਪੜ੍ਹਨ ਦੇ ਲਈ, ਸਟੱਡੀ ਦੇ ਲਈ, ਠੀਕ ਹੈ। ਕਹਿੰਦੇ ਜੇ ਇੱਕ ਬੱਚਾ ਜਦੋਂ ਸਟੱਡੀ ਕਰਨ ਦੇ ਲਈ ਸਾਈਕੋਲੋਜੀਕਲੀ ਉਹ ਪ੍ਰਿਪੇਅਰ ਹੋ ਜਾਂਦਾ ਗਾ ਬੱਚਾ, ਹੈ ਨਾ, ਉਸ ਤਰ੍ਹਾਂ ਨਾਲ ਜੇ ਉਹ ਸਟੱਡੀ ਕਰਦਾ ਗਾ, ਤਾਂ ਉਹਦਾ ਕੀ ਹੁੰਦਾ ਗਾ, ਇਹਦੇ ਵਿੱਚ ਇੰਟਰਸਟ ਵੀ ਡਿਵੈਲਪ ਹੁੰਦਾ ਗਾ, ਅਤੇ ਉਹ ਕੀ ਹੈਗਾ ਆਪਣੇ ਲੌਜਿਕਸ ਨੂੰ ਕੀ ਹੈ ਐਕਸਪ੍ਰੈਸ ਵੀ ਕਰ ਪਾਉਂਦਾ ਗਾ। ਮਤਲਬ ਸਾਈਕੋਲੋਜੀ ਤੋਂ ਲੈ ਕੇ ਹੀ ਅਸੀਂ ਕੀ ਹੈ ਬੱਚੇ ਨੂੰ ਲੌਜਿਕ ਵੱਲ ਜਾ ਲੈ ਕੇ ਜਾ ਸਕਦੇ ਹਾਂ। ਨੈਕਸਟ ਪੁਆਇੰਟ ਹੈ ਸਾਡਾ ਇੰਟਰੋਡਕਸ਼ਨ ਟੂ ਡੈਡੀਕੇਸ਼ਨ। ਪਹਿਲਾਂ ਬੱਚੇ ਨੂੰ ਇੰਟਰੋਡਿਊਸ ਕਰਵਾਉਣੀ ਹੈਗੀ, ਉਸ ਤੋਂ ਬਾਅਦ ਕੀ ਹੈ ਬੱਚੇ ਨੂੰ, ਸੋਰੀ ਇੱਥੇ ਇੰਟਰੋਡਕਸ਼ਨ ਨਹੀਂ ਆਏਗਾ ਜੀ, ਇਹ ਹੈਗਾ ਇੰਡਕਸ਼ਨ ਟੂ ਡਿਡਕਸ਼ਨ।
टाइप करने च मिसटेक हो गई। इंडक्शन टू डिडक्शन, हाँ जी, मतलब पहला इंडक्शन की होंगे जिसे पहला एग्जाम्पल्स दिए जाते हैं, डिडक्शन की होंगे जिसे पहला की अगर रूल समझाए जाते हैं, एग्जाम्पल्स तो बाद में दिखाई जाते हैं, ठीक है। तो बच्चे को क्या है, कहते पहला असं एग्जाम्पल्स मतलब देनिया ने, उस तो बाद असं रूल्स वाल लैके जाना बच्चे, ठीक है। एग्जाम्पल्स आर फस्ट गिवन फस्ट एंड दैन अ कंकलूजन इज ड्रॉन, ठीक है। ये कहते हों इंडक्शन के होंगे गा, जिन्होंने अं कह सकते हैं इंडक्शन के होंगे जी। इंडक्शन की होंगे जिन्होंने अं आगमन तो निगमन कहने, तो ये पहल एग्जाम्पल्स दी जाने, तो बाद कंकलूजन क्ढ़या जाता है, ठीक है। इन डिडक्शन, डिडक्शन के होंगे जी निगमन विधि जिन्होंने अं कह दें, ठीक है। फस्ट ऑफ ऑल अ रूल इज़ मेड टू नो, पहला बच्चों को कहदी जानकारी दी जाती है, एक रूल्स जोड़े होंगे ने साडे रेगुलेशन ग्रामैटिकल जिदा उन्होंने जानकारी दी जाती है, एंड दैन एग्जाम्पल्स आर गिवन, तो बाद बच्चे एग्जाम्पल्स दी जाएगी। तो ये की होना की चाहिए, कहते इंडक्शन टू डिडक्शन होना चाहिए, बच्चे पहले असं एग्जाम्पल्स देिए बाद रूल्स वाल लैके जाना गा, ओके। हाँ जी ठीक है, एक बार आप रिवाइज कर लें ये। हाँ जी, पहला से साडा नोन टू अननोन, मतलब पहले जी जानकारी बच्चे हैगी असी ने वो सिखा गा बच्चे, उन्होंने मतलब एक तरह नाल की है रिविजन करवानी है, तो बाद अननोन वाल लैके जाना असं बच्चे। सैकेंड से साडा ईजी टू कंपलैक्स, पहला जिहड़ा हैगा ईजी सेंटेंस वगैरह लगा लो कुछ भी है जां ईजी पढ़ाना चाहिए, तो बाद हौली हौली की है जटिलता वाल लैके जाना चाहिए, बाद कंपलैक्स सेंटेंस ने जोड़े वो भी कंपलैक्स रूल्स वगैरह है वो सिखाने ने बच्चे जी। थर्ड आ जाता जी स्पैसीफिक टू जनरल, पहला पूरी स्पैसीफिक टॉपिक की लैसन की स्पैसीफिक जानकारी देनी है, तो बाद हौली हौली की करना उसका असी ने जनरलाइजेशन कर देना गा। फोर्थ है साडा कंक्रीट टू अबस्ट्रैक्ट, पहला मूर्त फिर अमूर्त वाला लैके जाना, पहला जिहड़ी चीज़ा वो मतलब जिहड़ा उन्होंने नहीं भी पता था वो असी ने सामने वो पिक्चर पेश करनी है, ठीक है। तो उन्होंने पहला मतलब किसी भी चीज़ की जानकारी जिहड़ी हैगी कंक्रीट रूप में देनी है, तो बाद जे जो उन्होंने एक बार जानकारी होगी तो बाद जो उन्होंने चीज़ा असं नहीं भी दिखा रहे हैं बट वो की है चीज़ फिर भी उन्होंने अंडरसटैंड कर इन्ने क योग जो है हो जाते हैं कि वो इमेजिन कर पाते हैं, क्योंकि एक बार उन्होंने चीज़ जी है वह देखी हुई होंगी है, कंसैप्ट बना लेंगे ने बाद चो किसी भी अबस्ट्रैक्ट के रिलेटड। हाँ जी नैक्सट है जी होल टू पार्शियल, पहला उन्होंने सारे की जानकारी देनी है, बाद जोड़ा है पार्ट्स के डिवाइड करके असी ने दसना गई। नैक्सट है जी अनश्योर टू श्योर, पहला जी चीज़ प्रति बच्चे श्योर नहीं है, ठीक है, वह कन्फ्यूज ने जी चीज़ पिछे उस बारे जानकारी देनी है, ता जो की है दवा उस चीज़ प्रति बच्चों की है किसी भी टॉपिक या लैसन के प्रति की है बाद च श्योरिटी बन सके, कोई भी टॉपिक ऐसा होंगे जोड़े बच्चे नहीं पता होंगे बच्चों, ठीक है, वो कन्फ्यूज होंगे ने गे, तो उन्होंने जो यह जानकारी प्रोवाइड करवानी है असी ने जिद बच्चे की हो जाए श्योर हो जाए। अकॉर्डिंग टू चाइल्ड सेंटर्ड मेन आ जाते जी, ये बच्चे ध्यान में रख के वो रुचियां फीलिंग्स में, ठीक है, वह बिहेवियर है जोड़ा उन्होंने ध्यान में रखते हुए असं की करना बच्चे एजुकेशन प्रोवाइड करवानी है। नैक्सट है एनालिसिस टू सिंथेसिस, मतलब पहला छोटे छोटे पार्ट्स के ब्रेक करके बच्चे कुछ भी पढ़ाना गा, जिदा असं पोएम पढ़ा रहे हैं तो उन्होंने पहला छोटे छोटे पार्ट्स के असं डिवाइड करा वो बच्चे पढ़ावे, तो एंड दे जाके उन्होंने कंकलूड करते टाइम की कर देंगे असं वह सिंथेसिस करा, मतलब उन्होंने एक एज अ होल असं की जानकारी उन्होंने असं देंगे जी। नैक्सट है साइकोलॉजिकल टू लॉजिकल, बच्चों साइकोलॉजिकली भी प्रिपेयर करना गा स्टडी के लिए एजुकेशन के लिए सीखने के लिए, ठीक है। जे बच्चे कहते साइकोलॉजिकली मतलब प्रिपेयर है तो की है अपने लॉजिक नूं भी अच्छी तरह नाल की है एक्सप्रैस कर पाते हैं। नैक्सट है जी इंडक्शन टू डिडक्शन, आगमन तो निगमन विधि वाल, पहला बच्चे एग्जाम्पल्स देनिया ने असी, तो बाद रूल समझाने नेगे, तो डिडक्शन के असी देखा से होंगे पहला बच्चे रूल समझाए जाते हैं बाद रिलेटिड असी एग्जाम्पल्स दिने, ठीक है। जबकि होना की चाहिए असं कहने कि विधि असी ने अपनानी है पहला आगमन तो निगमन वाल, पहला एग्जाम्पल फिर रूल्स, ठीक है। हाँ जी ओके जी, थैंक यू, आई होप ये क्लास थोड़ा पसंद आई होगी तो समझ भी आया होगा, थैंक यू सो मच।